हाँ जी सत श्रीकाल जी सारे नहीं रुक जाओ एक मिनट हाँ जी सत श्रीकाल जी सारों तो लो जी स्वागत है जी नवे ब्लॉग के नवे दिन तो शुरुआत होंगी अपने नवे ब्लॉग की तो जिदा पता ही है कल वाला ब्लॉग कितने एंड किया आप अज भी उही काम कंटिन्यू करना है पर फिलहाल मौके पर मैं एक बहुत जरूरी काम कर रहा की है तुम मैं विखा तो फिलहाल इतने मैं कर रहा अपने कल वाले ब्लॉग दिया जी क्लिपा से ना वो फोन च कॉपी कर दिया है तो अपने कैमरे तो ला के आखो स्टैंड अपना कैमरा है तो इन्दे च मैमरी कार्ड सी तो सारिया मैं इन्दे च क्लिपा कॉपी कर दिया वा ताकि व्लॉग आप कल वाला एडिट कर सकी क्योंकि हजे तक एडिट नहीं किया आप ठीक है मैं कर रहा क्लिपा सारिया कॉपी अपने ओसम एक्शन च कल शूट कीतिया सी टाइम लैप्स तो वह मैं अभी क्लिपा कॉपी कर दिया वा तो कॉपी करके तो कल वाला व्लॉग अजे एडिट करना आप तो करके उस तो बाद फिर सैटअप के काम शुरू कर दें आप फिलहाल टाइम हो गया 9 बज चुके हैं मे बी 10 कु बजे तक मैं कॉपी कर लाँगा तो उस तो बाद फिर आप सैटअप के काम शुरू करते हैं वेखो अज कि काम निबड़ता है क्योंकि अज गोपी भी कोई नहीं गा घरे स्कूले गया हो मे बी अज 5 या 6 बजे आऊगा उन्होंने होर काम ने एक दो कल ही काम करना पैना जिन्ना भी होगा मेनली आ साफ सफाई करते आप थोड़ा कम रह गया जिहड़े अपने परला ड्रॉर सीगा सामने वाला उन्दे उत्ते स्लाइडर नहीं सी लगे क्योंकि स्लाइडर थोड़ी दिक्कत सी उन्होंने ठीक करना है तो फिर मिस्त्री तो तुर गया मैं कहा कोई चक्कर नहीं मैं स्लाइडर आप ही ठीक कर लाँगा तो हूँ वो काम आप करना है जरूरी तो फिलहाल तो हूँ वही शुरू करना सब ना पहला मैं ब्लॉग एडिट करता वा ब्लॉग एडिट करन तो बाद काम शुरू करता वा ठीक है जी तो अपलोड करके ब्लॉग उस तो बाद मिलता मैं तुहानू सीधा ओसमो ते तो इन्दे दी काम शुरू कर दें क्योंकि अज होर तो कितने जाना नहीं गा होर कोई ब्लॉग नहीं गा अज आप सैटअप ही अपग्रेड करना जिन्ना भी होगा आराम खुल जाते कोई प्रॉब्लम पर ना आ जिहड़ी पलाई सी आ जिहड़ी पलाई है ठीक है ये काफी मोटी सी ते इन्दे विच जिहड़ा चैनल हुंदा है चैनल होना मैं तुहानू आखो आ जिहड़ा चैनल है ना इन्दे विच पलाईयां चलदी नहीं सी बहुत ज्यादा टाइट सी ते फिर मैं सारा जिदा पट के उत्तो खोल के सारा ते सारी पलाई नू रगड़ के पतला कीता ते आखो हुण इह बिलकुल सही विच काम करदा अगे तो बहुत टाइट सी हाथ नाल खिंचा भी नहीं निकल पर हुण मौके ते इह बिलकुल सही है ठीक है पर आ जिहड़े ने इन्हां दा इदां स्लाइड च थोड़ा जिहा औखा काम है को स्लाइड घर नहीं खुलदा बहुत जोर लगदा या इत्थों ऐ फड़ने विच सारे तों ते या फिर इत्थों इन्ना थां खाली छड्डा के खोलण वास्ते ते इह आपां उह लैवांगे दूजे हैंडल छोटे छोटे तो वह इतने लाता है कोई चक्कर नहीं है यानी मौके पर अपना वर्किंग चाहिए सारा रेडी है हूँ मेन सामना जरूरी काम की है तुम वो मैं विखा पहला तो फिलहाल तो हालात वेखो सैटअप अपने दे ग्राइंडर चलाया है जी पलाई सी रगड़ी सी उनके नाल आखो ठीक है तो यह हूँ हर थान से घट्टा ही घट्टा हो गया टूल का हाल वेखो तुम टूल बॉक्स ये चलो सारा साफ सफाई करनी है आप उस इधरली साइड हालात वेख लो सारे ठीक है ट्रैक्टर से भी मिट्टी घट्टा जम गया पूरा तो सब नो पहला जो सब नो जरूरी काम आ कि आप अंदरों साफ करना है इन देख लो तुम जिदा लक्कड़ का अबूरा जहा है काफ़ी ज़्यादा तो यह सारा आप वैक्यूम क्लीनर ना ही कटा वैक्यूम क्लीनर अपना आ पाया इतने के ये मेन जरूरी है सामना पहला एक काम होगा आ जो थर्डा पोर्शन ये नहीं छेड़ना हजे आप पूरा तैयार करके आ सारा साफ सफाई करके उस तो बाद थले पोर्शन अगे वेखा क्योंकि मैं चाहना छेती छेती आप शुरू करिए ट्रैक्टर से
ਤੇ ਵੀ ਵੀਡੀਓਜ਼ ਲੇਟ ਨਾ ਹੋਣ, ਨਵੇਂ ਪ੍ਰੋਜੈਕਟ ਲਿਆਈਏ, ਇਸ ਕਰਕੇ ਮੈਂ ਛੇਤੀ ਤੋਂ ਛੇਤੀ ਟਰਾਈ ਕਰਾਂ। ਆਹ ਅਜੇ ਪੋਰਸ਼ਨ ਖਾਲੀ ਹੈ, ਇੱਥੇ ਲਾਉਣ ਵਾਸਤੇ ਇੱਕ ਚੀਜ਼ ਮੰਗਾਈ ਹੋਈ ਹੈ ਮੈਂ, ਉਹ ਹਜੇ ਆਈ ਨਹੀਂ ਗੀ, ਉਹਨੂੰ ਮੇ ਬੀ 2 ਜਾਂ 3 ਤਰੀਕ ਨੂੰ ਆਊਗੀ, ਉਹ ਜਦੋਂ ਆਜੂ ਉਦੋਂ ਤੁਹਾਨੂੰ ਪਤਾ ਲੱਗ ਜੂ ਕੀ ਚੀਜ਼ ਆ। ਇਹਦੀ ਫਿਟਿੰਗ ਵੀ ਵੈਸੇ ਤਾਂ ਸੈੱਟ ਕਰਨੀ ਹੈ, ਪਰ ਉਹ ਕੰਮ ਬਾਅਦ 'ਚ ਹੁੰਦਾ ਰਹੂਗਾ, ਉਹਦੇ 'ਚ ਕੋਈ ਦਿੱਕਤ ਨਹੀਂ ਗੀ। ਫਿਲਹਾਲ ਸਭ ਨਾਲ ਪਹਿਲਾਂ ਆਪਾਂ ਇਹਨੂੰ ਵਰਕਿੰਗ 'ਚ ਲਿਆਉਣਾ ਕਿ ਆਪਾਂ ਇਹਦੇ 'ਤੇ ਸ਼ੂਟਿੰਗ ਕਰ ਸਕੀਏ, ਠੀਕ ਹੈ। ਕੈਮਰਾ ਵੈਸੇ ਮੈਂ ਚਾਰਜ ਲਾਇਆ ਹੋਇਆ ਇੱਥੇ, ਅਤੇ ਉਸ ਤੋਂ ਇਲਾਵਾ ਹੁਣ ਦਿੱਕਤ ਆ, ਗੋਪੀ ਗਿਆ ਹੋਇਆ ਸਕੂਲੇ, ਮੈਂ ਇੱਥੇ ਘਰੇ ਇਕੱਲਾ ਵਾਂ, ਅਤੇ ਇਕੱਲੇ ਤੋਂ ਆ ਸਾਰਾ ਸਫਾਈ ਵਾਲਾ ਕੰਮ ਨਹੀਂ ਹੋਣਾ, ਅਤੇ ਆਹ ਵੀ ਹਜੇ ਇਹਨਾਂ ਨੂੰ ਵੀ ਫਿੱਟ ਕਰਨਾ ਇੱਥੇ, ਹਜੇ ਸੋਚਿਆ ਨਹੀਂ ਗਾ ਕਿੱਥੇ ਫਿੱਟ ਕਰਨਾ। ਮੇਰੀ ਸਲਾਹ ਇੱਕ ਨੂੰ ਇਹਦੇ ਥੱਲੇ ਫਿੱਟ ਕਰਦੇ ਨੇ ਇੱਥੇ, ਤਾਂ ਕਿ ਆਹ ਸਮਾਨ ਹੋਰ ਰੱਖਿਆ ਜਾਊਗਾ। ਪਰ ਫਿਲਹਾਲ ਸਭ ਨਾਲ ਪਹਿਲਾਂ ਆਪਾਂ ਇੱਥੇ ਸਮਾਨ ਪੂਰਾ ਕਰਨਾ, ਫਿਰ ਵੇਖਾਂਗੇ ਫਿੱਟ ਕਰਨਾ ਹੈ ਕਿ ਨਹੀਂ ਕਰਨਾ, ਠੀਕ ਆ, ਉਹ ਬਾਅਦ ਦੀਆਂ ਗੱਲਾਂ ਨੇ। ਅਤੇ ਇਹ ਕੰਮ ਕਰਦੇ ਹਾਂ ਫਿਲਹਾਲ, ਮੈਂ ਵੇਖਣਾ ਇਕੱਲੇ ਤੋਂ ਮੇਰੇ ਤੋਂ ਜੋ ਵੀ ਕੰਮ ਹੋਊਗਾ ਉਹ ਕਰਦੇ ਹਾਂ ਆਪਾਂ ਸਭ ਨਾਲ ਪਹਿਲਾਂ। ਅਤੇ ਆਹ ਮੇ ਵੀ ਆਹ ਬੈਂਚ ਆਪਾਂ ਸਾਫ਼ ਕਰਦੇ ਹਾਂ, ਅਤੇ ਇਹਨੂੰ ਕੱਪੜਾ ਕੁਪੜਾ ਮਾਰਦਾ ਮੈਂ, ਠੀਕ ਹੈ, ਇਹਨੂੰ ਸਾਰਿਆਂ ਨੂੰ ਮਾੜਾ ਮੋਟਾ ਜਿਹੜਾ ਵੀ ਕੰਮ ਕਰਨ ਵਾਲਾ ਉਹ ਕਰਦੇ, ਉਹਨੇ ਚਿਰ ਨੂੰ ਗੋਪੀ ਆਜੂਗਾ ਨਾਲੇ, ਅਤੇ ਫਿਰ ਅੱਗੇ ਕੰਮ ਕਰਾਂਗੇ, ਠੀਕ ਹੈ ਜੀ। A few moments later. ਅਤੇ ਲਓ ਵੀ ਮਿੱਤਰੋ, ਸੀਨ ਕੁਛ ਇੱਦਾਂ ਸੀਗਾ ਮੌਕੇ 'ਤੇ ਕਿ ਮੈਂ ਜਾ ਰਿਹਾ ਐਲਾਬਾਦ, ਅਤੇ ਆਪਣੇ ਸੈਟਅਪ ਵਾਸਤੇ ਥੋੜ੍ਹਾ ਸਮਾਨ ਚਾਹੀਦਾ ਸੀਗਾ, ਅਤੇ ਮੈਨੂੰ ਇਹ ਸੀਗਾ ਵੀ ਜੇ ਸਵੇਰ 'ਤੇ ਕਰਤਾ ਕੰਮ ਲੇਟ ਹੋ ਜਾਣਾ, ਇਸ ਕਰਕੇ ਮੈਂ ਸੋਚਿਆ ਵੀ ਹੁਣੇ ਜਾ ਕੇ ਆਪਾਂ ਭੱਜ ਕੇ ਫੜ ਲੈਂਦੇ ਹਾਂ। 2 ਵਜੇ ਆ ਹਜੇ, ਆਪਾਂ 4 ਵਜੇ 4:30 ਤੱਕ ਆ ਜਾਵਾਂਗੇ, ਕੋਈ ਦਿੱਕਤ ਨਹੀਂ। ਸਮਾਨ ਕੀ ਹੈ ਉਹ ਤੁਹਾਨੂੰ ਲਿਆ ਕੇ ਉਸ ਤੋਂ ਬਾਅਦ ਇੱਥੇ ਜਦੋਂ ਫਿੱਟ ਕਰਾਂ ਉਦੋਂ ਦੱਸ ਦਾਂਗਾ ਸਾਰਾ ਕੁਛ, ਪਰ ਫਿਲਹਾਲ ਇੱਕ ਵਾਰੀ ਹੁਣ ਚੱਲਦੇ ਹਾਂ ਆਪਾਂ ਐਲਾਬਾਦ, ਅਤੇ ਉੱਥੋਂ ਸਮਾਨ ਲੈਂਦੇ ਹਾਂ। ਬੱਦਲ ਵੈਸੇ ਤਾਂ ਗੱਜਾਂ ਦਿਆ, ਮੌਸਮ ਵੇਖੋ ਪੂਰਾ ਮੀਂਹ ਵਾਲਾ ਬਣਿਆ, ਬਾਕੀ ਚਲੋ ਜੋ ਵੀ ਹੋਊਗਾ ਵੇਖੀ ਜਾਊਗੀ। ਇੱਕ ਵਾਰੀ ਚੱਲਦੇ ਹਾਂ ਆਪਾਂ ਐਲਾਬਾਦ, ਠੀਕ ਹੈ ਜੀ। ਫਿਲਹਾਲ ਬਾਜ਼ਾਰ 'ਚ ਜਿਹੜਾ ਸਾਹਮਣਾ ਜ਼ਰੂਰੀ ਕੰਮ ਪਹਿਲਾਂ ਆਪਾਂ ਉਹ ਕਰ ਰਹੇ ਹਾਂ, ਉਹ ਕੀ ਆ ਤੁਹਾਨੂੰ ਮੈਂ ਵਿਖਾਉਣਾ। ਧਿਆਨ ਸੇ ਦੇਖੇ ਇਸ ਆਦਮੀ ਕੋ, ਧਿਆਨ ਸੇ ਦੇਖੇ ਇਸ ਪ੍ਰਾਣੀ ਕੋ, ਇਕੱਲਾ ਇੱਧਰ ਅਸੀਂ ਖੜੇ ਹਾਂ ਆਰਾਮ ਨਾਲ, ਇਕੱਲਾ ਹੀ ਲੱਗਾ, ਕੋਈ ਪਰਵਾਹ ਨਹੀਂ। ਬੱਚਤ ਕੀ ਕਹਿੰਦਾ ਅਰਚ, ਸ਼ਰਮ ਹੈ ਨੀ, ਜਮਾ ਹੀ ਹੈ ਨੀ, ਵੇਚ ਕੇ ਖਾ, ਸ਼ਰਮ ਵੇਚ ਕੇ ਬਰਗਰ ਲੈ ਲਿਆ ਜੀ, ਐਵੇਂ ਅਸੀਂ ਉਵੇਂ ਹੀ ਖੜੇ ਹਾਂ, ਚੱਲ ਸ਼ਰਮ ਵੇਚ ਕੇ ਇਹਨੇ ਬਰਗਰ ਲੈ ਲਿਆ, ਉੱਤੇ ਠੁਮਕੇ ਹੋਰ ਲਾਉਂਦੇ ਬਰਗਰ ਕਾ ਪਿਆਰ ਮੇਰਾ, ਹੈ ਬਰਗਰ ਕਾ ਪਿਆਰ ਮੇਰਾ ਬੋਲ ਨਹੀਂ ਜਾ। ਜ਼ਰੂਰੀ ਕੰਮ ਇੱਕ ਵਾਰੀ ਇਹ ਕਰ ਰਿਹਾ ਸੀ, ਉਸ ਤੋਂ ਬਾਅਦ ਫਿਰ ਸਮਾਨ ਸਮੂਹ ਲੈ ਜਾਣਾ। ਤੇ ਲਓ ਵੀ ਫਾਈਨਲੀ ਸਾਡੀਆਂ ਵੀ ਇੰਤਜ਼ਾਰ ਦੀਆਂ ਕੜੀਆਂ ਖਤਮ, ਉਹਨੇ ਚਿਰ ਨੂੰ ਇਹਨੇ ਖਾ ਲੈਣਾ, ਅਸੀਂ ਬਾਅਦ ਚ ਵਿਖਾ ਵਿਖਾ ਕੇ ਖਾਵਾਂਗੇ ਬਾਅਦ ਚ ਉਹਨੂੰ। ਚਲੋ ਜੀ ਇਹ ਖਾ ਕੇ ਫਿਰ ਮਿਲਦੇ ਆ ਤੁਹਾਨੂੰ। 2000 years later. ਤੇ ਲਓ ਜੀ ਮਿੱਤਰੋ, ਆਪਾਂ ਫਿਲਹਾਲ ਆ ਗਏ ਐਲਾਬਾਦ ਘਰੇ, ਤੇ ਮੈਂ ਛੇਤੀ ਛੇਤੀ ਬਸ ਮੈਂ ਕਿਹਾ ਆਪਾਂ ਛੇਤੀ ਛੇਤੀ ਬਲੌਗ ਐਂਡ ਕਰਨਾ, ਇਸ ਕਰਕੇ ਮੈਂ ਜ਼ਿਆਦਾ ਸ਼ੂਟ ਨਹੀਂ ਲਿਆ। ਸਮਾਨ ਆਪਾਂ ਲੈ ਆਏ ਹਾਂ ਜਿਹੜਾ ਜਿਹੜਾ ਜ਼ਰੂਰੀ ਸੀਗਾ, ਇੱਕ ਵਾਰੀ ਚਾਹੀਦਾ ਸੀ ਆਪਾਂ ਨੂੰ, ਤੇ ਉਹ ਮੈਂ ਤੁਹਾਨੂੰ ਇੱਕ ਇੱਕ ਕਰਕੇ ਵਿਖਾਉਂਦਾ, ਨਾਲੇ ਆਪਾਂ ਫਿੱਟ ਕਰੀ ਜਾਂਦੇ ਨਾਲ ਦੀ ਨਾਲ ਹੀ, ਵੀ ਫਿੱਟ ਕਰਨ ਲੱਗੇ ਤੁਹਾਨੂੰ ਮੈਂ ਵਿਖਾ ਦਾਂਗਾ ਕਿ ਕਿਹੜੀ ਕਿਹੜੀ ਚੀਜ਼ ਲਿਆਉਂਦੀ ਹੈ। ਤੇ ਬਾਕੀ ਤੁਸੀਂ ਆਹ ਵੇਖ ਲਿਆ, ਉੱਤੇ ਟਰੈਕਟਰ ਵਗੈਰਾ ਰੱਖਦੇ ਨੇ, ਮੈਂ ਉਦੋਂ ਐਲਾਬਾਦ ਸੀਗਾ, ਇਹਨੂੰ ਮੈਂ ਕਿਹਾ ਸੀ ਗੋਪੀ ਨੂੰ, ਮੈਂ ਕਿਹਾ ਸ਼ੂਟ ਕਰ ਲਈ ਤੂੰ, ਤੇ ਹੁਣ ਉਮੀਦ ਆ ਵੀ ਵਧੀਆ ਸ਼ੂਟ ਕੀਤਾ ਹੋਊਗਾ ਇਹਨੇ, ਤੇ ਬਾਕੀ ਚਲੋ ਬਾਅਦ ਚੋਂ ਵੇਖ ਲਾਂਗੇ ਆਪਾਂ ਉਹ ਸਾਰੇ ਫੁਟੇਜ। ਆਪਣਾ ਤੇ ਇਹ ਤਾਂ ਪਤਾ ਹੀ ਸੀ, ਪੂਰਾ ਦਿਨ ਆਉਣਾ ਨਹੀਂ ਸੀ ਕਿਉਂਕਿ ਟਰਾਲੇ ਕਾਫੀ ਵੱਡੇ ਨੇ, ਦੋਵੇਂ ਟਰਾਲੇ ਬਾਹਰ ਨੇ,
ਤੇ ਉੱਤੇ ਕੰਬਾਈਨ ਹੈ ਤੇ ਬਾਕੀ ਸਮਾਨ ਸਾਰਾ ਐਡਜਸਟ ਕੀਤਾ ਇਹਨੇ ਆਪਦੇ ਹਿਸਾਬ ਨਾਲ। ਅੱਗੇ ਹੌਲੀ ਹੌਲੀ ਆਪਾਂ ਹੋਰ ਐਡਜਸਟ ਕਰ ਲਾਂਗੇ ਆਉਣ ਵਾਲੇ ਟਾਈਮ ਚ। ਫਿਲਹਾਲ ਹੁਣ ਆਹ ਪੋਰਸ਼ਨ ਹੋ ਗਿਆ ਕੰਪਲੀਟ ਆਪਣਾ, ਹੁਣ ਵਾਰੀ ਹੈ ਇਸ ਪੋਰਸ਼ਨ ਦੀ ਹੈ, ਠੀਕ ਹੈ। ਆਹ ਜਿਹੜਾ ਮੇਜ਼ ਦੇ ਉੱਤੇ ਸਮਾਨ ਹੈ, ਠੀਕ ਹੈ, ਜਿਹੜਾ ਜਿਹੜਾ ਇੰਪੋਰਟੈਂਟ ਹੈ ਵੀ ਆਪਾਂ ਨੂੰ ਡੇਲੀ ਜਿੰਦੀ ਜ਼ਰੂਰਤ ਨਹੀਂ ਗੀ, ਠੀਕ ਹੈ, ਉਹਨੂੰ ਆਪਾਂ ਸਾਂਭ ਕੇ ਰੱਖ ਦਾਂਗੇ। ਅੰਗੂਠਾ ਥੱਲੇ ਨੂੰ ਜਾ ਰਿਹਾ, ਉੱਤੇ, ਹਾਂ ਉੱਤੇ ਸਾਂਭ ਕੇ ਰੱਖ ਦਾਂਗੇ, ਠੀਕ ਹੈ ਜੀ। ਬਾਕੀ ਚਲੋ ਇੱਕ ਇੱਕ ਕਰਕੇ ਰੱਖਦੇ ਹਾਂ ਤੇ ਬਾਅਦ ਚੋਂ ਤੁਹਾਨੂੰ ਪਤਾ ਲੱਗ ਜੂਗਾ। ਫਿਲਹਾਲ ਪਹਿਲਾ ਕੰਮ ਕਰਨਾ ਹੈ ਇਹਨਾਂ ਨੂੰ ਨਾ ਹੈਂਡਲ ਲਾਉਣੇ ਆ, ਆਹ ਜਿਹੜੇ ਨੂੰ ਪਲਾਈ ਵਾਲੇ ਡਰੋਰ ਨੇ ਇਹਨਾਂ ਨੂੰ ਹੈਂਡਲ ਲੱਗੂਗਾ। ਪਹਿਲਾਂ ਵੀ ਮੈਂ ਦੱਸਿਆ ਸੀ ਕਿ ਕੱਚ ਵਾਲਿਆਂ ਨੂੰ ਲੋੜ ਨਹੀਂ ਗੀ, ਪਰ ਪਲਾਈ ਵਾਲਿਆਂ ਨੂੰ ਲਾਉਣੇ ਪੈਣਗੇ। ਹੈਂਡਲ ਆਪਾਂ ਲੈ ਆਏ ਆ ਤੇ ਹੈਂਡਲ ਤੁਹਾਨੂੰ ਮੈਂ ਵਿਖਾਉਣਾ। ਤੇ ਆਹ ਵੇਖੋ ਜੀ, ਆਹ ਮੈਂ ਹੈਂਡਲ ਲੈ ਕੇ ਆਇਆ ਛੋਟੇ ਛੋਟੇ, ਤੇ ਇੰਨੇ ਕੁ ਵਾਧੂ ਨੇ ਆਪਾਂ ਨੂੰ ਮੁੱਕਦੇ ਹੀ ਨੀਗੇ। ਤੇ ਇਹ ਆਪਾਂ ਲਾਉਂਦੇ ਹਾਂ ਇੱਥੇ ਇੱਦਾਂ ਲੱਗਣਗੇ ਇਸ ਹਿਸਾਬ ਨਾਲ, ਠੀਕ ਹੈ। ਤੇ ਬਾਕੀ ਆਪਦੇ ਵੱਲੋਂ ਤਾਂ ਸਿੱਧੇ ਜਿਹੇ ਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਜਿਵੇਂ ਦੇ ਲੱਗਣਗੇ ਤੁਹਾਨੂੰ ਪਤਾ ਲੱਗ ਜੂਗਾ। ਛੋਟੀਆਂ ਟੂਪਾਂ ਤਿੰਨ, ਠੀਕ ਹੈ, ਫੁੱਲ ਲਾਈਟ ਚਾਹੀਦੀ ਹੈ ਉਹਦੇ ਵਾਸਤੇ ਦੋ ਤੇ ਆਹ ਵੇਖੋ ਆਹ ਦੋ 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 ਫੁੱਟ ਦੀਆਂ ਟੂਪਾਂ ਨੇ, ਦੋ ਤੇ ਲਾਵਾਂਗੇ ਤੇ ਇੱਕ ਵੱਡੀ ਹੈ 4 ਫੁੱਟ ਦੀ ਟੂਪ, ਠੀਕ ਹੈ, ਉਹ ਲਾਵਾਂਗੇ। ਫਿਲਹਾਲ ਪਹਿਲਾਂ ਦੋ ਤੇ ਸਿੱਧੀਆਂ ਫਿਕਸ ਕਰਨੀਆਂ ਇਹਦੇ ਵਿੱਚ ਹੀ ਥੱਲੇ ਤੇ ਉਹ ਫਿਕਸ ਕਰ ਲੈਣੇ ਆ। ਉਸ ਤੋਂ ਬਾਅਦ ਜਿਹੜੀ ਵੱਡੀ ਟੂਪ ਹੈ ਉਹ ਕਿੱਦਾਂ ਲਾਉਣੀ ਉਹ ਤੁਹਾਨੂੰ ਮੈਂ ਬਾਅਦ ਚ ਦੱਸਦਾ, ਠੀਕ ਹੈ। ਲੋ ਜੀ ਆਹ ਵੇਖੋ ਆਹ ਟੂਪਾਂ ਲਾਉਣ ਲੱਗੇ ਆਪਾਂ ਸਾਈਡਾਂ ਤੇ। ਇਹ ਆ 10 ਵੋਲਟ ਦੀ ਟੂਪ ਹੈ ਇੱਕ ਤੇ 2 ਸਾਲਾਂ ਦੀ ਵਾਰੰਟੀ ਹੈ ਤੇ ਪੈਨਾਸੋਨਿਕ ਦੀ ਟੂਪ ਹੈ, ਠੀਕ ਹੈ। ਤੇ ਆਹ ਵੇਖੋ ਇੱਦਾਂ ਦੀ ਟੂਪ ਨਿਕਲਦੀ ਹੈ ਵਿੱਚੋਂ, ਇਹਦੇ ਨਾਲ ਦੀ ਟੂਪ ਪਹਿਲਾਂ ਆਪਾਂ ਇੱਕ ਯੂਜ਼ ਕਰਦੇ ਪਏ ਹਾਂ। ਇਹਦੇ ਵਿੱਚ ਕਨੈਕਟਰ ਵਗੈਰਾ ਹੁੰਦੇ ਨੇ ਵੈਸੇ, ਆਹ ਵੇਖੋ ਨਾਲ ਲਾਏ ਹੋਏ ਨੇ ਉਹਨਾਂ ਪਿੰਨ ਨਾਲ ਵੀ ਡਿੱਗਣ, ਠੀਕ ਹੈ। ਵੈਸੇ ਤੇ ਉਹਨਾਂ ਗੱਟੀਆਂ ਵੀ ਦਿੱਤੀਆਂ, ਕਨੈਕਟਰ ਵੀ ਦਿੱਤੇ ਹੋਏ ਨੇ। ਇਹ ਕਿੱਦਾਂ ਲਾਉਣਾ ਉਹ ਤੁਹਾਨੂੰ ਮੈਂ ਹੁਣੇ ਦੱਸਦਾ ਵਾ ਤੇ ਫਿਲਹਾਲ ਦੂਜੀ ਟੂਪ ਵੀ ਕੱਢ ਲੈਂਦੇ ਆਪਾਂ ਤੇ ਉਹਦੇ ਵਿੱਚ ਵੀ ਇੱਥੇ ਵੇਖੋ ਕਨੈਕਟਰ ਦਿੱਤੇ ਹੋਏ ਨੇ ਤੇ ਆ ਰਹੀ ਟੂਪ ਆ, ਠੀਕ ਹੈ ਜੀ। ਤੇ ਇਹ ਕਨੈਕਟਰ ਕਿੱਦਾਂ ਕੰਮ ਕਰਦੇ ਉਹ ਤੁਹਾਨੂੰ ਮੈਂ ਦੱਸਦਾ। ਹੈਗੋ ਆ ਛੋਟੀਆਂ ਛੋਟੀਆਂ ਦੋ ਪੱਤੀਆਂ ਹੁੰਦੀਆਂ ਇੱਦਾਂ ਦੀਆਂ ਤੇ ਇਹ ਪੱਤੀਆਂ ਇਸ ਤਰ੍ਹਾਂ ਟੂਬ ਦੇ ਵਿੱਚ ਲੱਗ ਜਾਂਦੀਆਂ, ਠੀਕ ਹੈ। ਵੀ ਆਪਾਂ ਪਹਿਲਾਂ ਜਿੱਥੇ ਵੀ ਟੂਬ ਲਾਉਣੀ ਹੈ ਇੱਦਾਂ ਪੱਤੀਆਂ ਫਿੱਟ ਕਰ ਦੇਣੀਆਂ, ਉਸ ਤੋਂ ਬਾਅਦ ਐਂ ਕਰਕੇ ਵਿੱਚ ਟੂਬ ਫਿੱਟ ਕਰ ਦਾਂਗੇ, ਠੀਕ ਹੈ ਜੀ। ਦੋ ਲਾਈਟਾਂ ਤੇ ਲਾਤੀਆਂ ਆਪਾਂ ਸਾਈਡ ਵਾਲੀਆਂ, ਇਹ ਤੇ ਪਰਮਾਨੈਂਟ ਰਹਿਣੀਆਂ ਨੇ, ਠੀਕ ਹੈ। ਪਰ ਇੱਕ ਵਿੱਚ ਆਪਾਂ ਸੈਂਟਰ 'ਚ ਲਾਈਟ ਲਾਉਣੀ ਹੈ ਜਿਹੜੀ ਅੱਗੇ ਨੂੰ ਵਧੂਗੀ, ਵੀ ਲੋੜ ਪੈਣ ਤੇ ਆਪਾਂ ਅੱਗੇ ਨੂੰ ਕੱਢ ਸਕੀਏ, ਕਿਉਂਕਿ ਜਦੋਂ ਆਪਾਂ ਇੱਥੇ ਸ਼ੂਟ ਕਰਦੇ ਹੁੰਦੇ ਆ ਨਾ ਆਹ ਲਾਈਟਾਂ ਥੋੜੀਆਂ ਪਿੱਛੇ ਨੇ, ਚਾਨਣ ਇੱਦਾਂ ਬੈਕ ਪੈਂਦਾ, ਯਾਨੀ ਕਿ ਇੱਧਰੋਂ ਆਪਣਾ ਕੈਮਰਾ ਲੱਗਣਾ ਤੇ ਫਿਰ ਇੱਧਰ ਹੀ ਸਾਈਡ ਨਾਲ ਉਹਦੀ ਰੋਸ਼ਨੀ ਨਹੀਂ ਆਉਂਦੀ ਸਹੀ ਢੰਗ ਤਰ੍ਹਾਂ, ਠੀਕ ਹੈ। ਨਾ ਮੇਰੀ ਸ਼ਕਲ ਆ ਰਹੀ ਨਾ ਤੁਹਾਨੂੰ ਸਮਝਾ ਰਿਹਾ, ਮੈਂ ਚੇਂਜ ਕਰਦਾ ਕਿ ਅੱਜ ਮੈਂ ਆਹ ਲਾਈਟਾਂ ਲੱਗੀਆਂ ਇਹ ਦੂਰ ਨੇ ਇਸ ਥਾਂ ਤੋਂ, ਠੀਕ ਹੈ, ਜਿਵੇਂ ਆਹ ਲਾਈਟਾਂ ਨੇ ਪਰ ਮੇਜ਼ ਆਪਣਾ ਅੱਗੇ ਆ। ਫਿਰ ਜਦੋਂ ਇੱਧਰੋਂ ਐ ਨੂੰ ਲਾਈਟ ਪੈਂਦੀ ਹੈ ਨਾ, ਇੱਥੋਂ ਆਪਾਂ ਸ਼ੂਟ ਕਰਦੇ ਹਾਂ ਕੋਈ ਵੀ ਚੀਜ਼ ਹੈ ਤੇ ਇੱਧਰੋਂ ਲਾਈਟ ਪੈਣੀ ਹੈ, ਇੱਧਰੋਂ ਫਿਰ ਉਹਦੀ ਪਰਛਾਈ ਬਣ ਜਾਂਦੀ ਹੈ, ਕੈਮਰੇ 'ਚ ਫਿਰ ਵਧੀਆ ਨਹੀਂ ਲੱਗਦੀ। ਆਪਾਂ ਇੱਥੇ ਇੱਕ ਲਾਈਟ ਲਾਉਣੀ ਹੈ ਜਿਹਨੂੰ ਆਪਾਂ ਅੱਗੇ ਨੂੰ ਖਿੱਚ ਸਕੀਏ, ਇੱਥੇ ਲਿਆ ਸਕੀਏ ਤਾਂ ਕਿ ਪੂਰੀ ਰੋਸ਼ਨੀ ਪਵੇ, ਠੀਕ ਹੈ, ਟਰੈਕਟਰ ਉੱਤੇ। ਉਹਦੇ ਲਈ ਆਪਾਂ ਇੱਕ ਜਗਾੜ ਲਾਉਣਾ, ਉਹਦੇ ਲਈ ਕੀ ਕਰਾਂਗੇ ਟੂਬ ਤੇ ਆਪਾਂ ਆਹ ਹੀ ਯੂਜ਼ ਕਰਨੀ ਹੈ, ਇੱਥੇ ਇੱਦਾਂ ਲੱਗੂਗੀ ਆਹ ਜਿਹੜੀ, ਠੀਕ ਹੈ, ਵੱਡੀ ਟੂਬ ਹੈ ਜਿਹੜੀ 4 ਫੁੱਟ। ਪਰ ਇਹਦੇ ਥੱਲੇ ਆਪਾਂ ਇੱਥੇ ਸਲਾਈਡਰ ਲਾਵਾਂਗੇ ਤੇ ਆਹ ਵੇਖੋ ਆਹ ਨੇ ਉਹ ਸਲਾਈਡਰ ਮੈਂ ਲੈ ਕੇ ਆਇਆ ਸੀ ਹੁਣੀ ਤੇ ਜਸਟ ਹੁਣੇ ਤੁਹਾਡੇ ਸਾਹਮਣੇ ਅਨਬੋਕਸਿੰਗ ਕਰਤੀ ਆਪਾਂ।
ਖੜਾ ਵੇਖੀ ਜਾਣਾ ਮੂੰਹ ਚੱਕ ਕੇ ਇਹਨੀ ਵੀ ਮੈਂ ਨਾਲ ਕਰਾ ਦਾਂ ਚੱਲ ਬੈਠਾ ਤੇ ਆਖੋ ਆਹ ਸਲਾਈਡਰ ਨੇ ਇਹਨੇ ਖੁੱਲ ਜਾਣ ਕਰਨੇ ਠੀਕ ਹੈ ਆਪਾਂ ਇੱਦਾਂ ਹੀ ਕਰਨਾ ਇਹਨਾਂ ਸਲਾਈਡਰਾਂ ਨੂੰ ਇੱਥੇ ਲਾ ਦੇਣੇ ਇਹਦੇ ਥੱਲੇ ਠੀਕ ਹੈ ਫੜੀ ਹੈ ਗੋਪੀ ਸਲਾਈਡਰ ਫੜ ਵੀ ਏਦਾਂ ਇਹਦੇ ਥੱਲੇ ਲਾ ਦਾਂਗੇ ਜਦੋਂ ਟੂਬ ਲਿਆਉਣੀ ਹੋਈ ਹਾਂ ਇੱਥੇ ਟੂਬ ਆਜੂਗੀ ਯਾਨੀ ਕਿ ਆਪਣੀ ਟੂਬ ਇੰਨੀ ਅੱਗੇ ਆਜੂਗੀ ਠੀਕ ਹੈ ਬਾਕੀ ਚਲੋ ਸਾਰਾ ਲਾਉਂਦੇ ਉਸ ਤੋਂ ਬਾਅਦ ਤੁਹਾਨੂੰ ਸਹੀ ਢੰਗ ਤਰ੍ਹਾਂ ਸਮਝ ਆਜੂਗਾ ਠੀਕ ਹੈ ਹੁਣ ਆਪਾਂ ਦਬਾ ਦਬਾ ਸਲਾਈਡਰ ਲਾਉਂਦੇ ਹਾਂ ਤੇ ਟੂਬ ਲਾਉਂਦੇ ਹਾਂ ਲਓ ਮਿੱਤਰੋ ਆਹ ਕੰਮ ਗਿਆ ਜੇ ਹੋ ਆਹ ਵਿਖਾ ਦੇਣਾ ਤੁਹਾਨੂੰ ਆਹ ਵੇਖੋ ਏਦਾਂ ਦਾ ਸਲਾਈਡ ਬਣ ਗਿਆ ਜੇ ਆਪਾਂ ਹੋਣ ਵਗੈਰਾ ਵੀ ਐਂ ਰੱਖਣਾ ਹੈ ਠੀਕ ਹੈ ਤੇ ਇਹਦਾ ਆਰਾਮ ਨਾਲ ਰੱਖ ਸਕਦੇ ਕੋਈ ਦਿੱਕਤ ਨਹੀਂ ਉਂਝ ਵੀ ਬਾਹਰ ਨਿਕਲ ਜੇ ਕੋਈ ਚੀਜ਼ ਰੱਖਣੀ ਉੱਤੇ ਕਾਫੀ ਜਿਵੇਂ ਪ੍ਰੈਸ਼ਰ ਪਾ ਸਕਦੇ ਕੋਈ ਦਿੱਕਤ ਨਹੀਂ ਠੀਕ ਹੈ ਆਖੋ ਤੇ ਇੰਨਾ ਆਪਣਾ ਟੂਬ ਵੀ ਅੱਗੇ ਨੂੰ ਆ ਜਾਂਦੀ ਹੁਣ ਹੈ ਪੂਰੀ ਮੇਜ਼ ਦੇ ਉੱਤੇ ਜਦੋਂ ਨੋਰਮਲੀ ਆਪਾਂ ਕੋਈ ਕੰਮ ਨਹੀਂ ਕਰਨਾ ਉਦੋਂ ਐਂ ਰਹੂਗੀ ਜਦੋਂ ਆਪਾਂ ਥੱਲੇ ਸ਼ੂਟਿੰਗ ਕਰਨੀ ਹੈ ਉਦੋਂ ਇਹਨੂੰ ਐਂ ਬਾਹਰ ਕੱਢ ਲਾਂਗੇ ਆਪਾਂ ਠੀਕ ਹੈ ਜੀ ਇਹ ਜਸਟ ਹੁਣ ਅਜੇ ਸਾਡੇ ਮਾਇੰਡ 'ਚ ਆਇਆ ਸੀ ਆਈਡੀਆ ਤੇ ਹੁਣੇ ਅਜੇ ਬਣਾਤਾ ਸੀ ਪੂਰਾ ਸਲਾਈਡ ਦਾ ਤੇ ਮੇਰਾ ਹੀ ਆਈਡੀਆ ਸੀ ਤੇਰਾ ਇੱਕ ਫੱਟੇ ਦਾ ਆਈਡੀਆ ਸੀ ਤੇ ਕਹਿੰਦਾ ਮੇਰਾ ਆਈਡੀਆ ਸਾਰਾ ਚੱਲ ਤੇ ਵਾਇਰਿੰਗ ਅਸੀਂ ਲਾਤੀ ਇੱਥੇ ਤੇ ਵਾਇਰਿੰਗ ਕਰ ਲੈਣੇ ਛੇਤੀ ਛੇਤੀ ਤੇ ਉਸ ਤੋਂ ਇਲਾਵਾ ਨਾ ਇੱਕ ਹੋਰ ਚੀਜ਼ ਲਿਆਇਆ ਮੈਂ ਤੇ ਉਹ ਵੀ ਹੁਣੇ ਲਾਉਂਦੇ ਆ ਉਹਦਾ ਵੀ ਤੁਹਾਨੂੰ ਮੈਂ ਦੱਸਦਾ ਕੀ ਜੁਗਾੜ ਆ ਉਹ ਤੇ ਲੋ ਜੀ ਇੱਕ ਆਪਾਂ ਜੁਗਾੜ ਲੈ ਕੇ ਆਏ ਸੀਗੇ ਆ ਵਾਇਰਿੰਗ ਨੂੰ ਕਵਰ ਕਰਨ ਵਾਸਤੇ ਬੋਕਸ ਜਿਹਾ ਹੁੰਦਾ ਜਿਹੜਾ ਆ ਵੇਖੋ ਉਂਝ ਆ ਜਿਵੇਂ ਤਾਰਾਂ ਭੈੜੀਆਂ ਲੱਗਦੀਆਂ ਲੱਗੀਆਂ ਹੋਈਆਂ ਇਸ ਕਰਕੇ ਆਹ ਲੈ ਕੇ ਆਏ ਹਾਂ ਤੇ ਆਹ ਇਹਦੇ ਉੱਤੇ ਐਵੇਂ ਕਵਰ ਲੱਗ ਜੂਗਾ ਠੀਕ ਹੈ ਆਹ ਜਿਵੇਂ ਇਹਦੇ ਉੱਤੇ ਲੱਗ ਜੂਗਾ ਤੇ ਫਿਰ ਇਹ ਕਵਰ ਹੋ ਜੂਗੀ ਵਾਇਰਿੰਗ ਤੇ ਆਹ ਫਿਲਹਾਲ ਆਪਣੀ ਟੂਪ ਵਾਲੀ ਵਾਇਰਿੰਗ ਹੈ ਇੱਥੋਂ ਜਾ ਰਹੀ ਹੈ ਇੱਥੋਂ ਥੱਲੋਂ ਦੀ ਘੁਮਾ ਕੇ ਇਹਦੇ ਥੱਲੋਂ ਦੀ ਜਾ ਕੇ ਟੂਪਾਂ ਨੂੰ ਲਾ ਦਾਂਗੇ ਸਾਰੀਆਂ ਨੂੰ ਕਨੈਕਸ਼ਨ ਦੇ ਦਾਂਗੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਐਲਈਡੀਜ਼ ਲੱਗਣੀਆਂ ਨੇ ਉਹਨੂੰ ਅਜੇ ਥੋੜਾ ਟਾਈਮ ਲੱਗੂਗਾ ਤੇ ਉਹ ਫਿਰ ਜਦੋਂ ਕਰਨੀਆਂ ਹੋਈਆਂ ਆਪਾਂ ਇਹਦੇ ਵਿੱਚੋਂ ਦੀ ਵਾਇਰਿੰਗ ਕੱਢ ਲਾਂਗੇ ਸਾਰੇ ਨੂੰ ਠੀਕ ਹੈ ਫਿਲਹਾਲ ਇਹ ਮੈਂ ਟੂਪਾਂ ਵਾਲੀ ਵਾਇਰਿੰਗ ਕਰ ਲੈਣਾ ਸਾਰੀ ਤੇ ਟੂਪਾਂ ਚਲਾ ਕੇ ਵੇਹਨੇ ਆਪਾਂ ਕਿੰਨਾ ਕੁ ਚਾਨਣਾ ਤੇ ਨਾਲੇ ਇਹਦੇ ਤੇ ਵੀ ਕਵਰ ਲਾਉਂਦੇ ਹਾਂ ਆਪਾਂ ਇਹ ਹੈ ਆਮ ਜ਼ਿੰਦਗੀ ਔਰ ਇਹ ਹੈ ਮੈਂਟੋਸ ਜ਼ਿੰਦਗੀ ਅਰੇ ਕਾਬ ਕਹਿ ਰਹੀ ਹੋ ਕਾਬ ਕਹਿ ਰਹੀ ਤੇ ਲੋ ਜੀ ਲਾਈਟਾਂ ਪਾ ਲਾਤੀਆਂ ਨੇ ਇੱਥੇ ਤੇ ਚਲਵਾਂ ਚਲ ਬੰਦ ਕਰਕੇ ਤੁਹਾਨੂੰ ਮੈਂ ਦੁਬਾਰੇ ਵਿਖਾ ਦਿੰਦਾ ਆ ਵੇਖ ਲੋ ਇਹ ਮੌਕੇ ਤੇ ਹੁਣ ਇੱਕ ਉਹ ਲਾਈਟ ਚੱਲ ਰਹੀ ਉਤਲੀ ਤੇ ਇੱਕ ਉਹ ਲਾਈਟ ਚੱਲ ਰਹੀ ਉਤਲੀ ਠੀਕ ਹੈ ਉਹਦੇ ਉੱਤੇ ਲੱਗੀ ਇਸ ਕਰਕੇ ਕੋਈ ਚੰਨ ਨਹੀਂ ਗਾ ਉਹ ਲਾਈਟ ਬੰਦ ਹੈ ਉਹ ਵੱਡੀ ਮੇਨ ਤੇ ਆਹ ਵੀ ਲਾਈਟਾਂ ਬੰਦ ਹੈ ਠੀਕ ਹੈ ਜੀ ਤੇ ਮੈਂ ਲਾਈਟ ਤੇ ਪਾਉਂਦਾ ਠੀਕ ਹੈ ਜੀ ਤੇ ਇੰਨਾ ਫਰਕ ਪੈ ਗਿਆ ਬਾਕੀ ਚਲੋ ਮੈਂ ਕੈਮਰਾ ਐਂਗਲ ਚੇਂਜ ਕਰਕੇ ਫਿਰ ਤੁਹਾਨੂੰ ਪ੍ਰੋਪਰ ਹੋਣਾ ਵੀ ਲਾਈਟਾਂ ਕਿਵੇਂ ਲੱਗੀਆਂ ਤੇ ਕੀ ਸਿਸਟਮ ਹੈ ਸਾਰਾ ਤੇ ਆਹ ਵੇਖ ਲਓ ਮੌਕੇ ਤੇ ਜੇ ਆਪਾਂ ਰਿਕਾਰਡਿੰਗ ਕਰਨੀ ਹੋਵੇ ਤੇ ਏਦਾਂ ਦੀ ਰੋਸ਼ਨੀ ਹੈ ਯਾਨੀ ਕਿ ਇੰਨਾ ਕੁ ਚਾਨਣਾ ਬਿਨਾਂ ਉਤਲੇ ਆਪਣੀਆਂ ਲਾਈਟਾਂ ਤੋਂ ਠੀਕ ਹੈ ਜੀ ਤੇ ਹੁਣ ਆਪਾਂ ਜਗਾਉਂਦੇ ਹਾਂ ਆਪਣੀ ਉਤਲੀਆਂ ਲਾਈਟਾਂ ਤੇ ਆਹ ਵੇਖ ਲਓ ਇੰਨਾ ਫਰਕ ਪੈ ਗਿਆ ਉਹ ਜਿਹੜਾ ਲਾਈਟ ਦਾ ਡਿਫਰੈਂਸ ਉਹ ਵੀ ਤੁਹਾਨੂੰ ਮੈਂ ਹੁਣੇ ਵਿਖਾ ਦੇਣਾ ਵਾ ਜਿੱਦਾਂ ਹੁਣ ਤੁਸੀਂ ਵੇਖ ਸਕਦੇ ਹੋ ਡਰਿੱਲ ਇੱਥੇ ਪਈ ਹੈ ਠੀਕ ਹੈ ਤੇ ਆਹ ਇਸ ਥਾਂ ਦੇ ਪਰਛਾਈ ਹੈ ਪੂਰੀ ਹੁਣ ਜੇ ਮੈਂ ਇੱਥੋਂ ਐਂ ਰਿਕਾਰਡ ਕਰਾਂਗਾ ਤੇ ਇੱਧਰ ਹਨੇਰਾ ਹਨੇਰਾ ਹੈ ਕਿਉਂਕਿ ਲਾਈਟਾਂ ਪਰਲੀ ਸਾਈਡ ਨੇ ਸਾਰੀਆਂ ਤੇ ਜੇ ਆਪਾਂ ਇਹਨੂੰ ਸਲਾਈਡ ਕਰਕੇ ਉਹਨਾਂ ਨੂੰ ਕੱਢਦੇ ਹਾਂ ਤੇ ਉੱਧਰ ਦੇਖੋ ਆਹ ਡਰਿੱਲ ਦੀ ਸਾਰੀ ਇੱਥੋਂ ਵਾਲੀ ਪਰਛਾਈ ਤੁਰ ਗਈ ਹੈ ਸਿਰਫ ਇੰਨੀ ਹੀ ਨਹੀਂ ਰਹਿ ਗਈ ਪਰਛਾਈ ਠੀਕ ਹੈ ਇੰਨਾ ਫਰਕ ਪੈਂਦਾ ਵੀ ਆਹ ਐਲ ਈ ਡੀਜ਼ ਇੰਨੀਆਂ ਬਾਹਰ ਕੱਢਣ ਤੇ ਫਲਾਣਿਆਂ ਨੂੰ ਵਾਪਸ ਕਰ ਦਿੰਦੇ ਹਾਂ ਇੱਥੇ ਐਵੇਂ ਯਾਨੀ ਕਿ ਇਹਦਾ ਫਾਇਦਾ ਹੈਗਾ ਮੌਕੇ ਤੇ ਆਪਾਂ ਨੂੰ ਲੋੜ ਹੈ ਇਹਦੀ ਹੁਣ ਇੱਦਾਂ ਜਿਵੇਂ ਥੱਲੇ ਆਹ ਲਾਈਟਾਂ ਜਗ੍ਹਾ ਦੀ ਉੱਤੇ ਟਰੈਕਟਰ ਕੋਈ ਨਹੀਂ ਵੇਖਦਾ ਪਿਆ ਹੋਊਗਾ ਪਰ ਜਦੋਂ ਇੱਥੇ ਐਲ ਈ ਡੀਜ਼ ਲੱਗ ਗਈਆਂ ਸਾਰੇ ਤੇ ਉਦੋਂ ਬਹੁਤ ਸਿਰਾ ਲੱਗੂਗਾ ਤੇ ਉਹ ਬਹੁਤ ਜਲਦੀ ਕਰਾਂਗੇ ਕੰਮ ਆਹ ਤੇ ਇੱਕ ਵਾਰੀ ਬਸ ਰਿਕਾਰਡਿੰਗ ਮੈਂ ਸਟਾਰਟ ਕਰਨੀ ਹੈ ਛੇਤੀ ਇਸ ਕਰਕੇ ਆਹ ਕੰਮ ਨਿਬੇੜਿਆ ਮੈਂ ਠੀਕ ਹੈ ਯਾਨੀ ਕਿ ਮੌਕੇ ਤੇ ਆਪਾਂ ਸਵੇਰ ਤੋਂ ਇਹਦੇ ਤੇ ਰਿਕਾਰਡਿੰਗ ਕਰ ਸਕਦੇ ਹਾਂ ਜੇ ਕਰਨੀ ਹੋਵੇ ਤੇ ਫਿਲਹਾਲ ਹੁਣ ਕੰਮ ਜਿਹੜਾ ਕਰਨ ਵਾਲਾ ਰਹਿ ਗਿਆ ਵੈਸੇ ਤੇ ਬਹੁਤ ਕੰਮ ਪਿਆ ਅਜੇ ਕਰਨ ਵਾਲਾ ਸਾਰਾ ਮੇਜ਼ ਹੀ ਸਾਫ਼ ਕਰਨਾ ਪਰ ਉਸ ਤੋਂ ਪਹਿਲਾਂ ਮੇਰੀ ਸਲਾਹ ਆ ਜਿੰਨੇ ਵੀ ਡੱਬੇ ਨੇ ਨਾ ਇਹ ਸਾਰੇ ਆਪਾਂ ਉਹ ਗੁੱਠ 'ਚ ਸ਼ਿਫਟ ਕਰਨੇ ਨੇ ਕਿਉਂਕਿ ਇਹਨਾਂ ਵਾਲੀ ਸਮਾਨ ਜੇ ਮੰਗਾਇਆ ਏ ਉਹ ਸਮਾਨ ਆਊਗਾ ਉਸ ਤੋਂ ਬਾਅਦ ਇਹ ਸਾਰੇ ਐਡਜਸਟ ਹੋਣੇ ਨੇ ਫਿਲਹਾਲ ਅੱਜ ਦਾ ਵਲੌਗ ਸੀਗਾ ਇੱਥੋਂ ਤੱਕ ਹੀ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਆਹ ਵੇਖ ਲਓ ਇਹਨੇ ਤੇ ਆਪਦਾ ਚੁੱਲ੍ਹਾ ਮੱਲ ਲਿਆ ਤੇ ਆ ਰਿਹਾ ਮੇਰਾ ਬੈੱਡ ਤੇ ਵੈਸੇ ਗੱਦੇ ਵੀ ਲਿਆਉਣੇ ਸੀਗੇ ਗੱਦੇ ਵੀ ਨਹੀਂ ਲਿਆਂਦੇ ਮੇ ਬੀ ਕੱਲ੍ਹ ਜਾਂ ਪਰਸੋਂ ਜਾਵਾਂਗੇ ਗੱਲਾਂ ਬਾਅਦ ਉਦੋਂ ਗੱਦੇ ਲੈ ਕੇ ਆਵਾਂਗੇ ਤੇ ਚਲੋ ਜੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਓਕੇ ਬਾਏ ਟਾਟਾ।